वाहिगुरु जी का खालसा, वाहिगुरु जी की फतेह। यूट्यूब चैनल देख रहे थोड़े सारे वीरां दा बहुत बहुत स्वागत करते हैं जी अपने यूट्यूब चैनल के उपर। लो जी, जिदा तुहाडी सारे वीरां दी डिमांड सी कि जूड़े वाला बेस लैके आवो ते नाल जिहड़ी आ फुलमी फुल वैल कपड़े दे विच ते सुक्की पग लैके आवो ते फुलमी, जिदा पता कि फुल वैल कपड़ा इन्ना ज़्यादा फुलमा नहीं हुंदा, शेप वड्डी नहीं बनती। सो अज तुहानू दसदे आ किदां ओह ची ओह वाले कपड़े नूं आपां फुलमा बनाउणा। पहला जिहड़ा बेस आ जिहड़ी तुहाडे सारिआं दी डिमांड सी कि जूड़े वाला बेस लैके आओ। सब तो पहले अपने केसा नूं सिर दे उपर जिदा आप रोल आप जूड़ा करते हैं बिल्कुल उन्होंने आप कोई बटे नहीं देना, बिल्कुल ढिला रोल कर लेना केसा नूं, ढिला करके जूड़े नूं बिल्कुल सेंटर दे विच जिहड़ा कि रख लेना। उस तो बाद एक छोटा पटका लेना जी। सो आम ही अपने सारे घर दे विच जिहड़े स्टूडेंट आ जिहड़े बच्चे है ना जांदे उन्हां कोल तां पटका हुंदा ही आ। सो इहदी लेंथ भी अद्धा क मीटर की बहुत आ, अद्धा मीटर कोई कपड़ा कोई भी यूज़ करो। अगर थोड़े को पटका हैगा तो पटका बनो, या कोई भी घर कोई कपड़ा हैगा अद्धा क मीटर लेंथ का भाई जिदे बैक साइड पर अपने जड़िया दो गठा पूरी होंगे हो थोड़ा जहा कपड़ा अपन पिछे बचता हो तो जोड़ा आप कपड़ा बचता क्या आप बेस यूज़ करना कि अपनी पग की जी शेप फलावट के आए। सो पहले आप जो कपड़ा रखे चंकी तरह बैक साइड पर गठ दे लैनी है, तो जोड़ा थले कपड़ा रह गया उन्होंने खिंचना चंकी तरह। उस तो बाद जिहड़े अपने फ्रंट ते केस निकल आउंदे आ जी पहला नाल ही नाल अंदर करने आ। वो ये कोई वीरां दे भी हुंदा कि 50 जो थोड़े टाइम बाद बाल दिखण लग जांदे आ, पग उपर चक्की जांदी आ। सो पग जिन्नी मर्जी उपर चक्की जावे थोड़े केस नहीं दिखणगे अगर तुसीं बेस दे विच नाल दी नाल ही जिहड़े केसां नूं आपां अंदर करोगे। आप बेस बन लैंदे आ ते 50 बन के मगरों पूरी पग बन के बाल अंदर करदे आ, कुछ समय बाद फिर बाहर आ जांदे आ। लो जी, हुण फलावट दे लई इह जिहड़ा बेस आ पहलां वी एक दो वीडियो दे विच दस्सिया, ते साइड ते इक रुमाल रख लिया जिधर अपना कि लास्ट लाउणा उस साइड एक छोटा रुमाल रखिया, दूसरी साइड जिधर आपां बल पा के अपने लड़ लाउणे हुंदे आ खब्बे हाथ उधर आपां रुमाल जिहड़ा कि वड्डा रखिया। वो कारण यह है कि इस साइड तो आप अपनी पग फलावट ऑटोमैटिकली जिहड़ी आ जांदी है ते दूई साइड थोड़ा जिहा हुंदा, इस करके इस साइड का जिहड़ा रुमाल वो वड्डा रखिया तो ज़्यादा फलावट आऊगी। सो ये जिहड़ा तरीका पटके वाले दे विच जिहड़ा आपां बे रुमाल दे कपड़े ते क्यों दित्ता, इहदा ये कारण आ कि अगर आपां बाद दे विचों लड़ां दे विच दिंदे आ रुमाल कई बार उहदी सैटिंग नहीं आउंदी जां फिर की आ एक जगह ते ज़्यादा कपड़ा इकट्ठा हो जांदा ते ज़्यादा पग बाहर आ जांदी आ, जां कई बार की आ कि ढिल्ला रह जांदा जां जिहड़ा रुमाल पाउणे इक लड़ ला के उपर रख के दूसरा लड़ लाउणे लगदा नहीं ज़्यादा बाहर नूं, मतलब प्रॉपर उहदी सैटिंग नहीं बैठदी। सो इहदे विच जो बेस दे विच नाल ही कवर कर लैंदे इक जगह नाले तो होल्ड रहिंदा अपना जिहड़ा बेस आ। सो नाले आपां उपर जिहड़ी पग बन्नणी आ डेली रूटीन 'च जिवें आपां हत्थ 'च घुमाउणे आ सारा प्रोसैस उही चलदा। सो हुण जिहड़ा सिर ढकण दा इक होर कई वीडियो दे विच पहलां वी दस्सिया कि सिर पहलां ही कवर कर लैणा, तो ये अपन काफ़ी सारे फायदे ने। और एक तो जो आप सिर ढकण वेले पहला लड़ अपना उपरों खोलते हैं जिथे आप लास्ट लड़ जाके लाने उपरली साइड उतों जोड़ा सिर नंगा रह जाता कई वीर का वो प्रॉब्लम दूर हो जाती है, उपर जोड़ा उत्थे बल पै जाता वह भी प्रॉब्लम दूर होंगी आ। लड़ खिंचण वेले कई बार क्या जिते अपनी 50 की वी शेप बनती है उत्थे भी लड़ जोड़ा कि खराब हो जाता खिसक जाता वह भी प्रॉब्लम दूर होंगी आ। सब तो वड्डी गल कि अपना टाइम बचता तो सिर जिहड़ा पूरा क्लीयर ढकया जाता। सो हुण इहदे विच जिहड़ा बल पाउण दा तरीका नवां तरीका दसांगे। सो बेस जिन्ना सौखा कीता जिहड़े बल पाउणे उह वी उन्ने सौखे करांगे। सो इह लड़ तुसीं देख रहे हो कि लड़ नूं पहलां पूरा खोल लिया, बस उही जिहड़ा कपड़ा आपां खोलिया उहनूं इकट्ठा कर लैणा, उहनूं इकट्ठा करके अगों कुछ नहीं करना, जिद्दां उहनूं इकट्ठा करके उह 'च बल बणे सी उहनूं अगे लिया के आपां लाता। सो जिहड़ी सेंटर वाला पार्ट है जिथों आपां घुटदे आ पग उहनूं उहदे ते वी कोई ज़्यादा मेहनत नहीं करनी, सिंपल लिया के लड़ रख लेना क्योंकि लड़ लाउणा सीधा ते आपणा शेप रखणी आ गोल। हुण आह वी लड़ दे विच उवें उपर साइड तों चंगी तरह लड़ मोड़ के सैट कर लेना ते थल्ल्यों कपड़ा पूरा चंगी तरह कपड़ा जिहड़ा खोल लेना। सो जिन्ना कपड़ा खोलांगे उन्ने अपने बल वधिया बणनगे। सो उहनूं इकट्ठा करके उंगली ते अंगूठे नाल फड़ के उपर वल नूं चक्की जाणा, जिवें जिवें लड़ उपर चक्की जावांगे बल जिहड़े आ बणी जाणगे। सो देखो आपां पहले ही सिरे तो बल शुरू कर ले, अपनी जिहड़ी सज्जी अख आ उह तों थोड़ा जिहा पिछे तों जिहड़े बल स्टार्ट कर लैणे ने बणाउणे। सो देखो तिन्न लड़ां दे विच कोई मेहनत नहीं कीती,
ਜਿਹੜੇ ਆ ਸਿੰਪਲ ਆਪਣੇ ਜਿਹੜੇ ਵਲ ਨੇ ਪੈ ਗਏ ਆ। ਅਤੇ ਹੁਣ 3 ਲੜਾਂ ਤੱਕ ਪੱਗ ਦੀ ਸ਼ੇਪ ਤੁਸੀਂ ਦੇਖੋ ਕਿੰਨੀ ਫਲਾਵਟ ਦੇ ਵਿੱਚ ਆ ਗਈ। ਇੱਕ ਤਾਂ ਕੱਪੜਾ ਫੁੱਲ ਵੈਰ ਆ, ਇਹਦੀ ਫਲਾਵਟ ਨਹੀਂ ਆਉਂਦੀ, ਇਸ ਕਰਕੇ ਇਹਨੂੰ ਆਪਾਂ ਸੁੱਕਾ ਬੰਨਿਆ। ਦੂਸਰੇ ਗੱਲ, ਜਿਹੜਾ ਆਪਾਂ ਬੇਸ ਦੋਨਾਂ ਸਾਈਡਾਂ 'ਤੇ ਯੂਜ਼ ਕੀਤਾ, ਸੋ ਇੰਨੀ ਸ਼ੇਪ ਜਿਹੜੀ ਰੂਬੀਆ ਪੱਗ ਦੀ 3 ਲੜਾਂ ਤੱਕ ਨਹੀਂ ਆਉਂਦੀ। ਅਗਲਾ ਲੜ ਫਿਰ ਉਸੇ ਤਰੀਕੇ ਨਾਲ ਜਿਹੜਾ ਥੱਲਿਓਂ ਖੋਲ੍ਹਿਆ ਉਹਨੂੰ ਉੱਪਰ ਵੱਲ ਚੱਕੀ ਜਾਣਾ, ਉੱਪਰ ਵੱਲ ਚੱਕ ਕੇ ਉਹ 'ਚ ਵਲ ਬਣ ਗਏ ਆਪਣੇ। ਅਤੇ ਇਹਦੇ ਵਿੱਚ ਕੀ ਆ, ਜਿਹੜਾ ਆਪਾਂ ਸੱਜੀ ਅੱਖ ਤੋਂ ਪਿੱਛਿਓਂ ਤੋਂ ਵਲ ਪਾਉਣੇ ਸ਼ੁਰੂ ਕਰ ਲੈਂਦੇ ਹਾਂ, ਉਹਦਾ ਆਪਾਂ ਨੂੰ ਇਹ ਫਾਇਦਾ ਹੋ ਜਾਂਦਾ ਕਿ ਕਈ ਵੀਰਾਂ ਦੇ ਸੈਂਟਰ 'ਚ ਜਿੱਥੋਂ ਵਲ ਨਿਕਲਦੇ ਆ ਉੱਥੋਂ ਇੱਦਾਂ ਲੱਗਦਾ ਹੁੰਦਾ ਵੀ ਢਿੱਲੇ ਰਹਿ ਗਏ, ਜਾਂ ਇੱਦਾਂ ਲੱਗਦਾ ਕਿ ਉੱਥੋਂ ਸਾਫ਼ ਜਿਹਾ ਰਹਿ ਗਿਆ। ਐਂਡ ਤੋਂ ਬਿਲਕੁਲ ਸਟਾਰਟ ਹੋਏ ਹੁੰਦੇ ਨੇ ਕਿਉਂਕਿ ਆਪਣੇ ਵਲ ਪੈਣੇ, ਅਤੇ ਅੱਗੇ ਤੱਕ ਉਵੇਂ ਹੀ ਜਾਂਦਾ ਲੜ। ਸੋ ਦੇਖੋ ਜਿਹੜੀ ਸੈਂਟਰ ਵਾਲਾ ਪਾਰਟ ਆ ਉਹਦੇ 'ਤੇ ਆਪਾਂ ਬਿਲਕੁਲ ਮਿਹਨਤ ਨਹੀਂ ਕੀਤੀ, ਬਸ ਉਹਨੂੰ ਕੀ ਕਰਨਾ ਇੱਕ ਇੱਕ ਲੜ ਲਾਈ ਜਾਣਾ, ਲਾਉਣ ਤੋਂ ਬਾਅਦ ਉੱਪਰਲੇ ਪਾਸੇ ਨਾਲ ਦੀ ਨਾਲ ਉਹਨੂੰ ਥੋੜ੍ਹਾ ਜਿਹਾ ਘੁੱਟੀ ਜਾਣਾ। ਸੋ ਬਹੁਤ ਵੀਰਾਂ ਨੂੰ ਇਹੀ ਡਾਊਟ ਹੁੰਦਾ ਕਿ ਸੈਂਟਰ ਤੋਂ ਕਿਵੇਂ ਲੜ ਮੋੜਨਾ, ਇੱਥੋਂ ਕਿੱਦਾਂ ਕਰੀਏ। ਸੋ ਥੱਲਿਓਂ ਵਲ ਪਾ ਲਿਆਉਣੇ ਆ, ਉਹੀ ਲੜ ਨੂੰ ਸਿੱਧਾ ਇਕੱਠਾ ਕਰਕੇ ਆਪਾਂ ਲਾ ਦੇਣਾ। ਸੋ ਇਹ ਲੜ ਵੀ ਦੇਖਿਓ ਮੋਟਾ ਪਾਸਾ ਉੱਪਰ ਜਾਊਗਾ, ਪਤਲਾ ਜਿਹੜਾ ਲੜ ਖੋਲ੍ਹਿਆ ਇਹਨੂੰ ਉੱਪਰ ਤੱਕ ਖੋਲ੍ਹ ਕੇ ਇਕੱਠਾ ਕਰੀ ਜਾਣਾ। ਆਪਣੇ ਜਿਹੜੇ ਆ ਜਿੱਥੇ ਆਪਣਾ ਕੰਨ ਵਾਲਾ ਏਰੀਆ ਸਮਝ ਲਓ, ਉੱਥੋਂ ਤੋਂ ਵਲ ਪੈਣੇ ਸਟਾਰਟ ਹੋ ਗਏ, ਉੱਥੋਂ ਤੋਂ ਵਲ ਪੈਂਦੇ। ਅਤੇ ਬਿਲਕੁਲ ਜਿਵੇਂ ਅੱਗੇ ਆਪਾਂ ਉਹਨਾਂ ਨੂੰ ਇਕੱਠਾ ਕੀਤਾ, ਸੇਮ ਉਹ ਲੜ ਨੂੰ ਫੜ ਕੇ ਉੱਪਰੋਂ ਉਂਗਲੀ ਦੇ ਅੰਗੂਠੇ ਨਾਲ ਘੁੱਟ ਕੇ ਲੜ ਰੱਖ ਕੇ ਲਾ ਦੇਣਾ। ਅੱਗੋਂ ਜਿੱਥੋਂ ਲੜ ਆਪਣਾ ਫੜਿਆ ਹੋਇਆ ਧੁਰ ਤੱਕ ਵਲ ਪਾਉਣ ਦੀ ਲੋੜ ਨਹੀਂ, ਪੂਰੇ ਵਲ ਆਪਣੇ ਨਾਲ ਹੀ ਪਏ ਹੋਣਗੇ। ਬਸ ਕੀ ਕਰਨਾ, ਜਦੋਂ ਆਪਾਂ ਲੜ ਲਾਉਣਾ ਹੱਥਾਂ ਨਾਲ ਥੋੜ੍ਹੀ ਥੋੜ੍ਹੀ ਉਹਨਾਂ ਦੀ ਸੈਟਿੰਗ ਕਰਨੀ ਆ। ਕਈ ਵਾਰ ਕੀ ਹੁੰਦਾ ਕਿਤੇ ਵਲ ਘੱਟ ਵੱਧ ਹੁੰਦੇ ਹੋ ਜਾਂਦੇ ਆ, ਉਹ ਖਿੱਚ ਕੇ ਉਹਨਾਂ ਨੂੰ ਉੱਪਰ ਥੱਲੇ ਕਰਕੇ ਉਹਨਾਂ ਦੀ ਸੈਟਿੰਗ ਕਰਨੀ ਆ, ਬਸ ਇੰਨਾ ਕੰਮ ਹੈ ਇਹਦੇ 'ਚ। ਇਹ ਆਹ ਵਾਲਾ ਜਿਹੜਾ ਲੜ ਆ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਇਹਨੂੰ ਬਸ ਸਿੰਪਲ ਉਵੇਂ ਮੋਟਾ ਪਾਸਾ ਉੱਪਰ ਲੈ ਆ ਕੇ ਇਹ 'ਚ ਵਲ ਪਾਉਣ ਦੀ ਲੋੜ ਨਹੀਂ, ਜਿਵੇਂ ਹੈਗਾ ਉਹਨੂੰ ਉਵੇਂ ਖਿੱਚ ਲੈਣਾ, ਖਿੱਚ ਕੇ ਬਸ ਇੱਕ ਸਿੰਪਲ ਲੜ ਨੂੰ ਮੋੜ ਦੇਣਾ। ਜਿਵੇਂ ਆਪਾਂ ਇੱਕ ਵਾਰ ਮੋੜ ਕੇ ਲੜ ਰੱਖਦੇ ਹਾਂ ਸਾਫ਼ ਪੱਗ ਦੇ ਵਿੱਚ ਕੀ ਹੁੰਦਾ, ਉਹਨੂੰ ਆਪਾਂ ਇੱਕ ਵਾਰ ਮੋੜ ਕੇ ਅੰਗੂਠੇ ਨਾਲ ਫਿਰ ਥੱਲੇ ਖਿੱਚਦੇ ਹੁੰਦੇ ਹਾਂ, ਥੱਲੇ ਖਿੱਚ ਕੇ ਫਿਰ ਮੋੜਦੇ ਹਾਂ ਉਹਨੂੰ ਸਾਫ਼ ਹੋਵੇ। ਸੋ ਆਪਾਂ ਇਹਨੂੰ ਥੱਲੇ ਖਿੱਚਣਾ ਨਹੀਂ, ਕਿਉਂਕਿ ਥੱਲੇ ਖਿੱਚਾਂਗੇ ਤਾਂ ਇਹਨੇ ਵਲ ਨਿਕਲ ਜਾਣਗੇ, ਆਪਾਂ ਇਹਦੇ ਵਿੱਚ ਵਲ ਉਵੇਂ ਹੀ ਰੱਖਣੇ ਆ, ਇਸ ਕਰਕੇ ਆਪਾਂ ਇੱਕ ਵਾਰ ਲੜ ਨੂੰ ਮੋੜ ਕੇ ਉਵੇਂ ਹੀ ਰੱਖ ਲੈਣਾ। ਅਤੇ ਹੁਣ ਜਿਹੜੀ ਆਪਣੀ ਪੱਗ ਆ ਉਹਦੀ ਆਪਾਂ ਸੈਟਿੰਗ ਕਰਨੀ ਆ ਲਾਸਟ ਲੜ ਲਾਉਣ ਤੋਂ ਪਹਿਲਾਂ, ਕਿਉਂਕਿ ਸੁੱਕੀ ਪੱਗ ਬੰਨੀ ਆ ਜੀ, ਲੜ ਢਿੱਲੇ ਰਹਿ ਜਾਂਦੇ ਆ ਜਾਂ ਕੋਈ ਲੜ ਉੱਪਰ ਨੂੰ ਉੱਠ ਖੜਦਾ ਕੋਈ ਕੱਪੜੇ, ਉਹਦੀ ਸੈਟਿੰਗ ਕਰਨੀ ਹੱਥਾਂ ਨਾਲ ਦੱਬ ਕੇ। ਅਤੇ ਜਿਹੜੇ ਆਪਣੇ ਉੱਪਰ ਵਾਲੇ ਲੜ ਨੇ ਬੈਕ ਸਾਈਡ ਵਾਲੇ ਇਹਨਾਂ ਦੇ ਵਿੱਚ ਬਾਜ ਫੇਰਨਾ, ਅਤੇ ਫਰੰਟ 'ਤੇ ਜਿਹੜੇ ਆਪਣੇ ਜਿੱਥੋਂ ਆਪਾਂ ਲੜ ਮੋੜੇ ਆ ਕੇ ਵੀਸ਼ੇ ਬਣਦੇ, ਅਤੇ ਇਹਦੇ ਉੱਪਰਲੇ ਪਾਸੇ ਜਿਹੜੇ ਆਪਣੇ ਲੜ ਨੇ ਇਹਨਾਂ 'ਚ ਵੀ ਬਾਜ ਫੇਰਨਾ, ਕਿਉਂਕਿ ਆਪਾਂ ਉੱਪਰੋਂ ਨਾਲ ਦੀ ਨਾਲ ਜ਼ਿਆਦਾ ਨਹੀਂ ਮੋੜਿਆ, ਸਿੰਪਲ ਲੜ ਰੱਖੇ ਨੇ। ਅਤੇ ਇਸ ਕਰਕੇ ਇਹਨਾਂ ਨੂੰ ਉੱਪਰ ਆਪਾਂ ਇੱਕ ਵਾਰ ਆਵਾਜ਼ ਇਹਨਾਂ ਦੇ ਜ਼ਰੂਰ ਫੇਰਨਾ, ਕਈ ਵਾਰ ਕੋਈ ਲੜ ਉੱਪਰ ਥੱਲੇ ਹੋ ਜਾਂਦਾ ਸੋ ਉਹ ਬਿਲਕੁਲ ਬਰਾਬਰ ਆ ਜਾਂਦੇ ਨੇ ਆਵਾਜ਼ ਨਾਲ। ਅਤੇ ਪੱਗ ਦੀ ਸ਼ੇਪ ਜਿਹੜੀ ਬੈਕ ਸਾਈਡ ਤੋਂ ਵੀ ਸੋਹਣੀ ਲੱਗਦੀ ਆ ਜਦੋਂ ਪ੍ਰੋਪਰ ਤਰੀਕੇ ਨਾਲ ਲੜ ਇੱਕੋ ਜਿਹੇ ਗੈਪ ਦੇ ਨਾਲ ਜਾਂਦੇ ਨੇ। ਹੁਣ ਲਾਸਟ ਲੜ ਆ, ਇਹਦੇ ਵਿੱਚ ਵੀ ਆਪਾਂ ਜਿਹੜਾ ਕਿ ਸਾਫ਼ ਨਹੀਂ ਕਰਨਾ, ਇਹਨੂੰ ਵਲਾਂ ਨਾਲ ਕਰਕੇ ਸਿੱਧਾ ਕਰਕੇ ਲਾਉਣਾ। ਸੋ ਜਦੋਂ ਆਪਾਂ ਸਿੱਧਾ ਲੜ ਲਾਉਣਾ ਹੁੰਦਾ ਇੱਥੇ ਆਪਾਂ ਨੂੰ ਇਹ ਡਰ ਨਹੀਂ ਹੁੰਦਾ ਕਿ ਆਪਣਾ ਲੜ ਜ਼ਿਆਦਾ ਵੱਧ ਨਾ ਜਾਵੇ, ਹੈ ਨਾ, ਕਿਉਂਕਿ ਜਦੋਂ ਆਪਾਂ ਮੋੜ ਕੇ ਲੜਾਉਂਦਾ ਹੁੰਦਾ ਵੀ ਲੜ ਜ਼ਿਆਦਾ ਵੱਡਾ ਨਾ ਹੋਵੇ, ਸਹੀ ਨਹੀਂ ਮੁੜਦਾ। ਸੋ ਜਦੋਂ ਲੜ ਆਪਾਂ ਸਿੱਧਾ ਲਾਉਂਦੇ ਹਾਂ, ਅਗਰ ਆਪਣਾ ਲੜ ਵੱਡਾ ਵੀ ਹੋਊਗਾ ਉਹਦਾ ਆਪਾਂ ਨੂੰ ਫਾਇਦਾ ਹੀ ਆ, ਵੱਡਾ ਲੜ ਮੋਟਾ ਆਊਗਾ, ਅੱਖ 'ਤੇ ਜ਼ਿਆਦਾ ਖਿਸਕੂਗਾ ਵੀ ਨਹੀਂ ਅਤੇ ਬਿਲਕੁਲ ਟਾਈਟ ਵੀ ਰਹੂਗਾ। ਅਤੇ ਲੜ ਦਾ ਜਿਹੜਾ ਬਾਕੀ ਕੱਪੜਾ ਹੋਊਗਾ ਲੜ ਲਾ ਕੇ ਜਿਹੜਾ ਬਾਕੀ ਆਪਾਂ ਸਾਈਡ 'ਤੇ ਦੱਬਦੇ ਹਾਂ, ਉਹਦੇ ਨਾਲ ਵੀ ਪੱਗ ਨੂੰ ਸਾਈਡ ਤੋਂ ਸਪੋਰਟ ਮਿਲਦੀ ਹੈ, ਥੋੜ੍ਹੀ ਜਿਹੀ ਫਲਾਵਟ ਉਹਦੇ ਨਾਲ ਵੀ ਆ ਜਾਂਦੀ ਆ। ਸੋ ਇਹਦੇ ਵਿੱਚ ਵਲ ਪਾ ਕੇ ਕਰਨਾ ਕੀ ਆ, ਜਿੱਥੋਂ ਆ ਕੇ ਆਪਾਂ ਲੜ ਮੋੜਦੇ ਹੁੰਦੇ ਉੱਥੇ ਆ ਕੇ ਇਹਨੂੰ ਇਕੱਠਾ ਕਰ ਲੈਣਾ, ਇਹਦੀ ਜਿਹੜੀ ਚੜਾਈ ਆ ਉਹ ਘੱਟ ਹੋ ਜਾਣੀ ਆ, ਅਤੇ ਬਿਲਕੁਲ ਸਿੱਧਾ ਲਿਆ ਕੇ ਜਿਹੜਾ ਆਪਾਂ ਆਪਣਾ ਲੜ ਇਹ ਲਾ ਲੈਣਾ। ਹੁਣ ਇਹਦਾ ਜਿਹੜਾ ਬਾਕੀ ਕੱਪੜਾ ਸੀ ਬੈਕ ਸਾਈਡ 'ਤੇ ਉੱਪਰਲੇ ਪਾਸਿਓਂ ਵੱਲ ਨੂੰ ਆਪਾਂ ਜਿਹੜਾ ਕਿ ਦੱਬ ਦੇਣਾ, ਕੋਈ ਇਹਦੇ 'ਤੇ ਪਿੰਨ ਨਹੀਂ ਲੱਗਿਆ ਜੀ, ਸੋ ਨਾ ਪਾਣੀ ਦੀ ਲੋੜ ਆ, ਸਿੰਪਲ ਪੱਗ ਪਾਉਣੀ ਕੀਤੀ, ਦੋ ਰੁਮਾਲਾਂ ਲੈ ਕੇ ਉਸ ਤੁਸੀਂ ਉਹ ਰੁਮਾਲ ਦੀ ਜਗ੍ਹਾ ਕੱਪੜਾ ਐਡ ਕਰ ਸਕਦੇ ਹੋ, ਉਹ ਇੱਕ ਥੋੜ੍ਹੀ ਜਿਹੀ ਆਪਾਂ ਮੈਜ਼ਰਮੈਂਟ ਦੱਸੀ ਆ, ਕਿਉਂ ਕਈ ਵਾਰ ਵੀਰ ਪੁੱਛਦੇ ਆ ਕਿ ਜਿਹੜਾ ਸਾਈਡਾਂ 'ਤੇ ਕੱਪੜਾ ਪਾਇਆ ਉਹ ਕਿੰਨੇ ਮੀਟਰ ਆ, ਕਿ ਉਹ ਮੀਟਰਿਆਂ ਦੇ ਵਿੱਚ ਤਾਂ ਹੈ ਨਹੀਂ, ਤਾਂ ਕਰਕੇ ਉਹ ਛੋਟਾ ਕੱਪੜਾ ਐਗਜ਼ਾਮਪਲ ਦੇਣ ਲਈ ਅਤੇ ਸਮਝਣਾ ਵੀ ਸੌਖਾ, ਛੋਟੇ ਜਿਹੜੇ ਰੁਮਾਲ ਤੁਸੀਂ ਦੋ ਐਡ ਕਰ ਲੈਣੇ ਆ।
ਜਿਹੜਾ ਬੈਕ ਸਾਈਡ ਵਾਲਾ ਲੜ ਆ ਮੂੰਹ ਵਾਲਾ ਲੜ ਉਹਨੂੰ ਚੰਗੀ ਤਰ੍ਹਾਂ ਖਿੱਚ ਕੇ ਲਾ ਦੇਣਾ ਅਤੇ ਜਿਹੜੇ ਆਪਣੇ ਬਲ ਨੇ ਇਹਨਾਂ ਵਿੱਚ ਬਾਜ ਨਾ ਕੋਈ ਜਾਂ ਪੱਗ ਪੈਨ ਫੇਰ ਕੇ ਕੋਈ ਇਹਨਾਂ ਨੂੰ ਬਰੀਕ ਕਰਨ ਦੀ ਲੋੜ ਨਹੀਂ। ਸੋ ਇਹ ਜਿਹੜਾ ਸਿੰਪਲ ਪੱਗ ਆਪਾਂ ਸਿੱਧੀ ਸਿੱਧੇ ਲੜ ਵਾਲੀ ਹੁੰਦੀ ਹੈ ਇਹਦੇ ਵਿੱਚ ਜਿਹੜੇ ਆ ਸਿੰਪਲ ਵਾਲੀ ਸੋਹਣੇ ਲੱਗਦੇ ਆ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿੱਦਾਂ ਲੱਗੀ ਲਾਈਕ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।